ਬਜ਼ੁਰਗਾਂ ਨੇ ਬੜੇ ਅੱਛੇ ਜਵਾਬ ਦਿੱਤੇ ਨੇ ਕੋਲ ਗੱਲਾਂ ਤੇ ਬਹੁਤ ਜਿਹੜੀਆਂ ਅਸੀਂ ਸਹੀ ਤਰ੍ਹਾਂ ਪੁੱਛ ਨਹੀਂ ਪਾਏ ਸਾਨੂੰ ਸਮਝ ਨਹੀਂ ਆ ਰਹੀ ਅਸੀਂ ਨਾ ਤੂੰ ਕਿਵੇਂ ਗੱਲਾਂ ਪੁੱਛੀਏ ਹਾਲਾਂਕਿ ਇਹ ਮੌਕਾ ਸਾਨੂੰ ਬੜਾ ਮਿਲਿਆ ਨਾ ਤੁਸੀਂ ਗੱਲਾਂ ਛੱਲਾਂ ਪੁੱਛ ਲਵੀਏ ਲੇਕਿਨ ਮੈਂ ਕਹਿੰਦਾ ਸਾਡੀ ਕੋਤਾਹੀ ਹੈ ਕਿ ਅਸੀਂ ਗੱਲ ਨਹੀਂ ਸਮਝ ਪਾ ਰਹੇ ਲੇਕਿਨ ਬਜ਼ੁਰਗ ਦੱਸ ਰਹੇ ਨੇ ਕਿ ਵੀ ਇਹਨਾਂ ਦੇ ਬਜ਼ੁਰਗ ਸ਼ੌਕੀਨ ਹਨ ਘੋੜਿਆਂ ਦੇ ਹਵਾਲੇ ਨਾਲ ਘੋੜੇ ਨਾ ਰੱਖੇ ਮੋੜੇ ਨਾ ਰੱਖੇ ਇੱਕ ਜ਼ਿੰਦਗੀ ਦਾ ਪੀਰੀਅਡ ਹੀ ਗੁਜ਼ਾਰੀ ਕਿਲੇ ਨਾਲ ਇਹਨਾਂ ਦੀ ਹਯਾਤੀ ਕਰੇ ਇਹਨਾਂ ਦਾ ਸਾਇਆ ਉੱਥੇ ਰਵੇ ਮੌਜੂਦ ਰਵੇ ਉਹਨਾਂ ਕੋਲ ਵੀ ਗੋੜੀਆਂ ਗੋੜੇ ਹਨ ਜਦੋਂ ਮੇਰੀ ਪੈਦਾਇਸ਼ ਹੋਈ ਸਭ ਤੋਂ ਪਹਿਲੇ ਜਿਹੜਾ ਜਦੋਂ ਮੇਰਾ ਦਾਦਾ ਉਸ ਮੇਰੇ ਮੱਥੇ ਵੀ ਗੋੜੇ ਲਾਏ ਅਗਰ ਸਾਡੇ ਵਾਲੇ ਦੀ ਉਮਰ ਵੀ ਨਾ ਗੋੜਿਆਂ ਦੇ ਗੁਜ਼ਰਦੀ ਹੁਣ ਸਾਡਾ ਜਿਹੜਾ ਮੇਰਾ ਬਾਈ ਦੁਲਾਫਕਾਰ ਹੈ ਉਹ ਇੰਗਲੈਂਡ ਉੱਥੇ ਵੀ ਉਸ ਗੋੜੇ ਰੱਖੇ ਹੁਣ ਜੰਗ ਦੇ ਵਿੱਚ ਵਾਹ ਅਸੀਂ ਸਮੋਰ ਹਾਂ ਜਿਨ੍ਹਾਂ ਦੇ ਇੰਗਲੈਂਡ ਦੇ ਵਿੱਚ ਵੀ ਗੋੜੇ ਆ।